ਤੁਸੀਂ ਵੀ ਆਖਦੇ ਹੋ ਸੋ ਕਿ ਯਾਰ ਛੋਟ ਜਿਹੜਾ ਖਾਦ ਕਿਉਂ ਨਹੀਂ ਪਾਉਂਦਾ ਯਾਰ, ਖਾਦ ਪਾਉਣੀ ਬੜਾ ਔਖਾ ਕੰਮ ਹੁੰਦਾ, ਇੱਕ ਤਾਂ ਤਕਨੀਕ ਵਾਲਾ ਕੰਮ ਹੁੰਦਾ, ਦੂਸਰਾ ਜਿਹੜਾ ਔਖਾ ਬੜਾ ਕੰਮ ਹੁੰਦਾ, ਕਿਉਂਕਿ ਜਿਹੜੇ ਪੱਟ ਹੁੰਦੇ ਨਾ ਪੱਟ ਇਹ ਚੜ ਜਾਂਦੇ ਹੁੰਦੇ ਨੇ। ਵੈਸੇ ਤੁਸੀਂ ਬੜੇ ਮਜ਼ੇ ਨਾਲ ਵੇਖ ਰਹੇ ਹੁੰਦੇ ਜੇ ਕਿ ਚੋਲੀ ਜਿਹੜੀ ਚੱਕ ਤਾਂ ਬੰਦਾ ਵਿੱਚ ਤੁਰਿਆ ਫਿਰਦਾ ਆਰਾਮ ਨਾਲ, ਲੇਕਿਨ ਜਦੋਂ ਰਾਤ ਹੁੰਦੀ ਨਾ ਤਾਂ ਆਹ ਪੱਟਾਂ ਵਿੱਚ ਖਲੀਆਂ ਪੈ ਜਾਂਦੀਆਂ ਹੁੰਦੀਆਂ, ਅਤੇ ਉਹ ਫਿਰ ਜਰਾ ਮਿਹਨਾ ਮਿਹਨਾ ਨਹੀਂ ਜਾਂਦੀਆਂ ਹੁੰਦੀਆਂ। ਕੰਮ ਬੜੇ ਨੇ ਬੰਦੇ ਕਰਨ ਵਾਲੇ ਬਣੇ ਨੇ। ਬਾਬਾ ਹੁਣ 2.5 ਕਿੱਲੇ ਪਾ ਲਿਆ ਸੀ ਅਤੇ ਮੇਰੇ ਖਿਆਲ ਨਾਲ 4.5 ਕਿੱਲਿਆਂ ਨੂੰ ਬਾਬਾ ਗੇੜਾ ਦੇ ਅਸੀਂ ਹੈ ਬਾਬਾ। ਚਲੋ ਕਰਨਾ, ਤੁਸੀਂ ਸਾਰੇ ਠੀਕ ਠਾਕ ਹੋਸੋ ਅਤੇ ਠੈਕ ਹੈ ਜੀ ਨਾ ਸੋ। ਮਾਸ਼ਾਅੱਲਾ ਮੂੰਜੀ ਜਿਹੜੀ ਹੈ ਉਹ ਲੱਗੀ ਨੂੰ ਵਾਹਵਾ ਦਿਨ ਹੋ ਗਈ ਸੀ ਅਤੇ ਕਿਧਰੇ ਕਿਧਰੇ ਖਾਦ ਪਾਤੀ ਅਤੇ ਕਿਧਰੇ ਕਿਧਰੇ ਅੱਜ ਅਸੀਂ DAP ਜਿਹੜੀ ਹੈ ਉਹ ਸ਼ੁਰੂ ਕੀਤੀ ਹੈ। ਠੀਕ ਹੈ, ਲੋਕ ਤਾਂ ਅਸੀਂ 15-0 ਜਿਹੜਾ ਉਹ ਤੁਸੀਂ ਨਾ ਲਾਓ ਕਿਉਂਕਿ ਗਰਮੀ ਜਿਹੜੀ ਉਹ ਬੜੀ ਜ਼ਿਆਦਾ ਹੈ। ਠੀਕ ਹੈ, ਲੋਕ ਆਉਂਦੇ ਯਾਰ ਥੋੜ੍ਹਾ ਜਿਹਾ ਨਾ ਠੰਡ ਵਾਲਾ ਮੌਸਮ ਜਦੋਂ ਹੋਵੇ ਨਾ ਠੰਡੇ ਦਿਨਾਂ ਜੋ ਜੂਨ ਜੁਲਾਈ ਲੱਗ ਜਾਵੇ ਉਦੋਂ ਤੁਸੀਂ ਜਿਹੜਾ ਨਾ ਲਾਓ ਤਾਂ ਉਹਦੀ ਜਰਮੀਨੇਸ਼ਨ ਹੋਰ ਹੋਵੇਗੀ, ਲੇਕਿਨ ਸਾਨੂੰ ਜਿਹੜਾ ਉਹ ਜਲਦੀ ਸੀ ਕਿਉਂਕਿ ਅਸੀਂ ਉੱਤੋਂ ਲਾਉਣੀ ਕਰੇਲੇ ਦੀ ਫਸਲ, ਇਹ 3 ਮਹੀਨੇ ਦੀ ਫਸਲ ਹੁੰਦੀ ਅਤੇ ਹਾਈਬ੍ਰਿਡ ਜਿਹੜੇ ਉਹ 4 ਮਹੀਨੇ ਦੀ ਹੁੰਦੀ, ਇਸੇ ਵਾਸਤੇ ਫਿਰ ਸਾਡੇ ਕਰੇਲੇ ਜਿਹੜੇ ਨੇ ਉਹ ਹਾਈਬ੍ਰਿਡ ਦੇ ਉੱਤੋਂ ਲੇਟ ਹੋ ਜਾਂਦੇ, ਅਸੀਂ 15-09 ਇਸ ਗੱਲੋਂ ਲਾਉਂਦੇ ਹੁੰਦੇ। ਤੁਸੀਂ ਪਰੇਸ਼ਾਨ ਨਹੀਂ ਹੋਣਾ, ਬਾਕੀ DAP ਅਸੀਂ ਸ਼ੁਰੂ ਕਰ ਛੱਡੀ ਹੈ ਅੱਜ ਨੂੰ ਅਤੇ ਤੁਸੀਂ ਵੇਖੋ ਜਰਮੀਨੇਸ਼ਨ ਹੁਣ ਕਿਵੇਂ ਦੀ ਹੋਈ ਖੜੀ ਹੈ ਅਤੇ ਸਾਨੂੰ ਕਮੈਂਟ ਸੈਕਸ਼ਨ ਵਿੱਚ ਦੱਸਣਾ ਵੀ ਹੈ। ਬਾਕੀ ਖਾਦ ਪੁਆਈ ਮਜ਼ਦੂਰੀ ਤੁਹਾਡੇ ਲਈ ਫੀ ਬੋਰੀ ਕਿੰਨੀ ਹੈ ਜਾਂ ਫੀ ਏਕੜ ਚੱਲ ਰਹੀ ਹੈ, ਕਿੰਨੀ ਵੀ ਚੱਲ ਰਹੀ ਹੋਵੇ ਸਾਨੂੰ ਕਮੈਂਟ ਸੈਕਸ਼ਨ ਵਿੱਚ ਲਾਜ਼ਮੀ ਦੱਸਿਆ ਜੇ। ਠੀਕ ਹੈ, ਇਹ ਬੰਦਾ ਜਨਾਬ ਸਾਰੀ ਰਾਤ ਉਹਨੇ ਪਹਿਰਾ ਦਿੱਤਾ ਤਾਂ ਹੁਣ ਆਹ ਖਾਦ ਦੀ ਬੋਰੀ ਜਿਹੜੀ ਹੈ ਉਹ ਲਮਕਾ ਅਤੇ ਆਹਦਾ ਤਾਈਆਂ ਨੂੰ ਸੱਟੀ ਵੀ ਖੜਾ। ਉਹ ਤੋਲੂਆ ਉਹ ਤੋਲੂਆ ਆ ਛੋੜ ਤੋਲੂ ਪਜਾਂਦਾ ਜੇ। ਖਾਦ ਦੀ ਬੋਰੀ ਅਤੇ ਇਹ ਖਾਦ ਦੀ ਬੋਰੀ DAP ਜਿਹੜੀ ਸਾਨੂੰ 10,000 ਨੂੰ ਇੱਥੇ ਪਹੁੰਚ ਪਈ ਹੈ। ਠੀਕ ਹੈ, ਅਤੇ ਬਾਕੀ ਹਾਲੀ ਜਿਹੜੀ ਯੂਰੀਆ ਵਗੈਰਾ ਜਾਂ ਨੈਟਰੋ ਸਾਨੂੰ ਪਾਉਣੀ ਪਈ ਤਾਂ ਉਹ ਤਾਂ ਅਸੀਂ ਸ਼ਾਇਦ ਨਾ ਹੀ ਪਾਵੇ ਨੈਟਰੋ, ਲੇਕਿਨ ਜ਼ਰੂਰਤ ਪਈ ਤਾਂ ਪਾ ਲਾਂਗੇ। ਬਾਕੀ ਯੂਰੀਆ ਜਿਹੜੀ ਉਹ ਹਾਲੀ 4-4 ਬੋਰੀ ਅਸੀਂ ਇਹਨੂੰ ਹੋਰ ਪਾਵਾਂਗੇ, ਫਿਰ ਜਾ ਕੇ ਕਿਧਰੇ ਇਸ ਮਾਲੇ ਵਿੱਚ ਆਉਣਗੇ। ਸਾਡਾ ਹਿਸਾਬ ਕਿਤਾਬ ਇਹ ਹੈ ਕਿ 35 ਜਾਂ 40 ਦਿਨਾਂ ਦੇ ਵਿੱਚ ਇਹਦੀ ਖੁਰਾਕ ਜਿਹੜੀ ਪੂਰੀ ਕਰ ਛੱਡੀਏ। ਠੀਕ ਹੈ, ਅਤੇ ਕਿਉਂਕਿ ਫਿਰ ਅੱਗਾ ਗਰਮੀ ਵੀ ਹੈ ਅਤੇ ਇਹਨੂੰ ਖੁਰਾਕ ਜਿਵੇਂ ਜਿਵੇਂ ਪਹੁੰਚਦੀ ਜਾ ਸੀ ਉਵੇਂ ਉਵੇਂ ਜਿਹੜਾ ਛੇਤੀ ਜਰਮੀਨੇਸ਼ਨ ਕਰਸੀ ਅਤੇ ਗਰਮੀ ਵਗੈਰਾ ਤੋਂ ਜਿਹੜਾ ਉਹ ਬਚਿਆ ਰਹੇ ਸੀ। ਜੋਲੀ ਸਾਈਡ 'ਤੇ ਆ ਵੀ ਗਿਆ ਬੰਦਾ ਬਾਹਰ, ਮਿੰਟ ਹੀ ਮਾਰੀ ਜਾਂਦਾ ਯਾਰ। ਉਹ ਜੀ ਹੁਣ ਤੁਹਾਨੂੰ ਅਸੀਂ ਵਿਖਾਵਾਂਗੇ ਕਰੇਲੇ। ਠੀਕ ਹੈ, ਕਰੇਲਿਆਂ ਦੇ ਐਡੇ ਐਡੇ ਪੌਦੇ ਲੱਗੇ ਹੋਏ ਨੇ, ਉਹ ਤੁਹਾਨੂੰ ਚੈੱਕ ਕਰਾਉਣੇ ਆਹ ਜਿਹੜੇ ਨਾ ਜੀ ਕਰੇਲੇ ਜੇ। ਠੀਕ ਹੈ, ਆਹ ਵੇਖ ਲਓ, ਆਹ ਵੀ ਕਰੇਲੇ ਜੇ, ਇਹ ਕਰੇਲਿਆਂ ਦੀ ਵੱਲਾਂ ਨੇ, ਅੱਗੇ ਵੀ ਹੈਗੀਆਂ ਨੇ, ਸਾਰੇ ਬੰਨੇ 'ਤੇ ਹੈਗੇ ਨੇ। ਆਹ ਚੈੱਕ ਕਰੋ, ਆ ਬੀ ਵਗੈਰਾ ਕਿਰ ਜਾਂਦੇ ਨੇ ਤਾਂ ਉਹ ਫਿਰ ਜਿਹੜਾ ਉਹ ਫੁੱਟ ਪੈਂਦੇ। ਆਹ ਮਾਸ਼ਾ ਚੈੱਕ ਕਰੋ, ਆਹ ਚੈੱਕ ਕਰੋ, ਇਹ ਅੱਲਾ ਦੇ ਬੰਦੇ ਹੋ, ਅਗਰ ਇਹਨੂੰ ਅਸੀਂ ਖਾਦ ਪਾਣੀ ਮੈਂ ਲੱਗਦਾ ਰਿਹਾ ਤਾਂ ਇਹਨੂੰ ਜਿਹੜਾ ਨਾ ਕਰੇਲੇ ਵੀ ਲੱਗਣੇ ਸ਼ੁਰੂ ਹੋਏ ਸੀ। ਤੁਸੀਂ ਦੁਆ ਕਰੋ, ਅਸੀਂ ਆਪਾਂ ਬੰਨੇ ਦੇ ਉੱਤੇ ਵਾਂਸ ਲਾ ਛੱਡ ਸਾ, ਵਾਂਸ ਲਾ ਅਤੇ ਉੱਤੇ ਜਾਲ ਲਾ ਛੱਡ ਸਾ, ਇਹ ਕਰੇਲੇ ਜਿਹੜੇ ਲਵਾਂ ਲਾ ਪੈ। ਆਹ ਚੈੱਕ ਕਰੋ ਮਾਸ਼ਾ, ਆਹ ਪੂਰੇ ਬੰਨੇ 'ਤੇ ਹੈਗੇ ਜੇ ਇਹਨਾਂ ਦੇ। ਹੁਣ ਜਿਹੜਾ ਉਹ ਮੌਸਮ ਹੈਗਾ ਠੀਕ, ਹੋਰ 1-1.5 ਮਹੀਨੇ ਨੂੰ ਜਿਹੜਾ ਲੱਗਣੇ ਸ਼ੁਰੂ ਹੋ ਜਾਂਦੇ ਅਤੇ ਇਸ ਵਾਸਤੇ ਜਿਹੜਾ ਜਿਹੜਾ ਬੀਜ ਉਹ ਜ਼ਮੀਨ ਵਿੱਚ ਹੈਗਾ ਸੀ, ਜਿਹੜਾ ਜਿਹੜਾ ਬੀ ਹੈਗਾ ਸੀ ਉਹ ਲੱਗ ਕੇ ਤਾਂ ਜਰਮੀਨੇਸ਼ਨ ਹੋਇਆ ਹਾਲ। ਆਹ ਚੈੱਕ ਕਰੋ ਜਿਹੜਾ ਵੱਡਾ, ਇਹ ਤਾਂ ਅੱਲਾ ਖੈਰ ਕਰੇ ਉਹ ਪਾਉਣ ਜਨਾਬ ਬੜੇ ਲਵਣਗੇ, ਆਪ ਵੀ ਖਾਵਾਂਗੇ ਅਤੇ ਵੇਚਾਂਗੇ ਵੀ, ਇਹ ਤਾਂ ਫਰੀ ਦਾ ਹੀ ਹੈ, ਇਹ ਪੂਰੇ ਬੰਨੇ 'ਤੇ ਹੈਗੇ ਨੇ ਤਕਰੀਬਨ। ਮਜ਼ਾ ਆ ਜਾਸੀ ਯਾਰ। ਨਹੀਂ ਫੀ ਬੋਰੀ ਕੀ ਰੇਟ ਕੱਟ ਛੱਡਿਆ ਜੇ? ਨਹੀਂ ਕੋਈ ਪਤਾ ਪੁਤਾ ਨਹੀਂ ਲੱਗਿਆ, 150 ਹੈ, 200 ਹੈ, 250 ਹੈ, ਕਿੰਨਾ ਹੈ?
ਬਈ ਆਪਾਂ ਆਹ ਬਣਾ ਲਏ ਬਸ। ਚਲੋ ਇਹ ਤਾਂ ਹਾਲੀ ਸੀਜ਼ਨ ਵਿੱਚ ਪਤਾ ਚੱਲੇਗਾ ਕੀ ਬਣਦਾ। ਸ਼ਰਫਾਂ ਦਾ ਯਾਰ ਆ ਕੀ ਦਿਖਣਾ ਲਓ ਜੀ, ਇਹ ਤੋਲੂ ਵੀ ਜਾਓ ਜੀ ਵਿੱਚ। ਇਹ ਤੂੰ ਵੰਗਾਰ ਤੇ ਆਇਆ ਅਸੀਂ ਤਾਂ ਖਾਸ ਛੱਡਣੀ ਨਹੀਂ ਆਉਂਦੀ ਆ ਤੋਲੂ ਨੂੰ। ਉਸ ਖਾਤੇ ਵਿੱਚ ਬਾਬਾ ਜਿਹੜਾ ਖਾਦ ਪਾਉਂਦਾ ਪਿਆ, ਬਾਬਾ ਪਹਿਲੇ ਜਿਹੜੀ 2 ਕਿੱਲੇ ਖਾਦ ਸਾਡੀ ਸੱਟਿਆ, ਚੰਨੇ ਨੂੰ ਬਾਬੇ ਦਾ ਹਾਲ ਜਿਹੜਾ ਵਿਖਾਉਣੇ ਆ। ਤੁਸੀਂ ਵੀ ਆਖਦੇ ਹੋ ਸੋ ਕਿ ਯਾਰ ਛੋੜ ਜਿਹੜਾ ਖਾਦ ਕਿਉਂ ਨਹੀਂ ਪਾਉਂਦਾ। ਯਾਰ ਖਾਦ ਪਾਉਣੀ ਬੜਾ ਔਖਾ ਕੰਮ ਹੁੰਦਾ, ਇੱਕ ਤਾਂ ਤਕਨੀਕ ਵਾਲਾ ਕੰਮ ਹੁੰਦਾ, ਦੂਸਰਾ ਜਿਹੜਾ ਔਖਾ ਬੜਾ ਕੰਮ ਹੁੰਦਾ, ਕਿਉਂਕਿ ਜਿਹੜੇ ਪੱਟ ਹੁੰਦੇ ਨਾ ਪੱਟ ਇਹ ਚੜ ਜਾਂਦੇ ਹੁੰਦੇ ਨੇ। ਵੈਸੇ ਤੁਸੀਂ ਬੜੇ ਮਜ਼ੇ ਨਾਲ ਵੇਖ ਰਹੇ ਹੁੰਦੇ ਜੇ ਕਿ ਚੋਲੀ ਜਿਹੜੀ ਚੱਕ ਤਾਂ ਬੰਦਾ ਵਿੱਚ ਤੁਰਿਆ ਫਿਰਦਾ ਆਰਾਮ ਨਾਲ, ਲੇਕਿਨ ਜਦੋਂ ਰਾਤ ਹੁੰਦੀ ਨਾ ਤਾਂ ਆ ਪੱਟਾਂ ਵਿੱਚ ਖਲੀਆਂ ਪੈ ਜਾਂਦੀਆਂ ਹੁੰਦੀਆਂ, ਅਤੇ ਉਹ ਫਿਰ ਜਰਾ ਮਹੀਨਾ ਨਹੀਂ ਜਾਂਦੀਆਂ ਹੁੰਦੀਆਂ। ਇੱਕੋ ਕਿ ਖਾਦ ਦਾ ਕੰਮ ਕਿਹੜਾ ਰੋਜ਼ਾਨਾ ਹੁੰਦਾ, ਕਦੀ ਕਦਾਈ ਤਾਂ ਹੁੰਦਾ। ਇਸ ਗੱਲੋਂ ਫਿਰ ਜਿਹੜਾ ਅਸੀਂ ਮੁੱਲ 'ਤੇ ਕਰਵਾਉਂਦੇ ਹੁੰਦੇ, ਇਹ ਨਾ ਹੋਵੇ 200 ਰੁਪਏ ਦੀ ਬੋਰੀ ਖਾਦ ਦੀ ਹੋਵੇ, ਮਤਲਬ ਕਹਿੰਦੀ ਮਜ਼ਦੂਰੀ, ਅਤੇ 500 ਦੇ ਉੱਤੇ ਲਾ ਲਈਏ। ਬਾਬਾ ਵੇਖੋ ਅੱਲਾ ਦੇ ਬੰਦੇ 2 ਕਿੱਲੇ ਅੱਗੇ ਖਾਦ ਸੱਟਿਆ, ਹੁਣ ਅੱਲਾ ਦੇ ਬੰਦੇ ਇੱਧਰ ਵੀ ਆਖਰੀ ਜੋਲੀ ਪਾ ਕੇ ਸਾਡਾ ਵਿਹਲਾ ਹੋਊ ਹੈ। ਇਹ ਜੇ ਮਿਹਨਤ ਆ ਲੋਕ ਆਉਂਦੇ ਪਾਕਿਸਤਾਨ 'ਚ ਕੰਮ ਕੋਈ ਨਹੀਂ ਹੈ ਬਾਬਾ, ਕੰਮ ਬੜੇ ਨੇ ਬੰਦੇ ਕਰਨ ਵਾਲੇ ਬਣੇ ਨੇ। ਬਾਬਾ ਹੁਣ 2.5 ਕਿੱਲੇ ਪਾ ਲਿਆ ਸੀ, ਅਤੇ ਮੇਰੇ ਖਿਆਲ ਨਾਲ 4.5 ਕਿੱਲੇ ਨੂੰ ਬਾਬਾ ਗੇੜਾ ਦੇ ਜਾ ਸੀ ਹੈ ਬਾਬਾ। ਚਲੋ ਬਾਬੇ ਤੁਸੀਂ ਉਮਰ ਵੇਖ ਲਓ, ਅਤੇ ਬਾਬੇ ਦਾ ਮਾਸ਼ਾਅੱਲਾ ਕੰਮ ਮਿਲੇ, ਇਹ ਤਜਰਬੇ ਵਾਲਾ ਕੰਮ ਹੁੰਦਾ, ਤਜਰਬੇ ਨਾਲ ਹੀ ਹੁੰਦਾ ਹੁੰਦਾ। ਮਾਸ਼ਾਅੱਲਾ ਬਾਬੇ ਨੂੰ ਸੇਧ ਦੇਵੇ। ਅਤੇ ਆ ਭਾਈ ਸਾਹਿਬ ਮਜ਼ਦੂਰ ਜਿਹੜੇ ਹੁੰਦੇ ਨੇ ਸਾਡੇ ਵੱਲ ਤਾਂ ਤੋਲੂ ਛੁਲੂ ਐਵੇਂ ਹੀ ਆ ਜਾਂਦੇ ਨੇ ਰੋਟੀ ਪਾਣੀ 'ਤੇ, ਕਿਉਂਕਿ ਇਹਨਾਂ ਨੂੰ ਕੋਈ ਬੰਦਾ ਰੱਖਦਾ ਹੀ ਨਹੀਂ। ਇਹ ਸ਼ੇਖ ਕੌਮ ਹੈ, ਸ਼ੇਖ ਕੌਮ ਜਿਹੜੀ ਹੁੰਦੀ ਨਾ ਉਹ ਸਿਰਫ ਸਾਡੇ ਹੱਥੇ ਕੀ ਕਾ ਪੂਰੇ ਰਹਿੰਦੇ, ਅਤੇ ਹੋਰ ਕਿਸੇ ਨਾਲ ਕੰਮ ਕਰ ਨਹੀਂ ਸਕਦੇ। ਇਹਨਾਂ ਨੂੰ ਹੋਰ ਕੋਈ ਆਲੇ ਬੰਨੇ 'ਤੇ ਨਹੀਂ ਚੜ੍ਹਨ ਦਿੰਦਾ, 2 ਨੰਬਰ ਬੰਦੇ ਨੇ। ਲਓ ਜੀ ਹਿਸਾਬ ਲਾ ਲਓ, ਬੰਦਿਆਂ ਨੂੰ ਲੱਗਿਆ ਨਾ ਹਾਲੇ 15 ਮਿੰਟ ਹੋਏ ਨੇ, 2 ਕਿੱਲਿਆਂ ਨੂੰ ਉਹਨਾਂ ਨੇ ਖਾਦ ਪਾ ਕੇ ਪਰਾਂ ਕੀਤੀ। ਆਹ ਇੱਕ ਬੰਦਾ ਤੋਲੂ ਜਿਹੜਾ ਸਾਡਾ ਹੁਣ ਆਇਆ, ਅਤੇ ਜਿਹੜਾ ਪਹਿਲਾਂ ਉਹਨੇ ਕਿੱਲੇ ਨੂੰ ਪਾਈ ਹੈ ਉਹਨੇ, ਆਹ ਤੋਲੂ ਹੁਣ 2 ਕਿੱਲੇ 'ਚ ਆ ਗਿਆ ਉਹਦੇ ਨਾਲ ਵੰਗਾਰ ਦੇ ਤੌਰ 'ਤੇ, ਅਤੇ ਉਸ ਸਾਈਡ 'ਤੇ ਬਾਬਾ ਜਿਹੜਾ ਵਿਹਲਾ ਹੋ ਗਿਆ ਨੇ। ਬਾਬੇ ਮਾਸ਼ਾਅੱਲਾ ਬੜੀ ਹਿੰਮਤ ਮਾਰੀ ਆ, ਉਹ ਬਾਬਾ ਬੰਨੇ 'ਤੇ ਤੁਰਿਆ ਜਾਂਦਾ, ਬਾਬੇ ਭਾਈ ਬੜੀ ਹਿੰਮਤ ਮਾਰੀ ਆ। ਇਹ ਜਿਹੜੇ ਸੜਕਾਂ ਦੇ ਨਾਲ ਨੇ ਕਿੱਲੇ, ਇੱਥੇ ਖਾਦ ਬੜੀ ਧਿਆਨ ਨਾਲ ਪਾਉਣੀ ਪੈਂਦੀ, ਕਿਉਂਕਿ ਲੋਕ ਟੱਪਦੇ ਨੇ, ਉਹ ਫਿਰ ਵੇਖ ਗੱਲਾਂ ਵੀ ਕਰਦੇ ਨੇ ਠੀਕ ਹੈ, ਕਿ ਕਿਹੜੇ ਬੰਦੇ ਖਾਦ ਪਾਈਏ, ਇਹ ਤਾਂ ਜਿਹੜਾ ਬੇੜਾ ਗਰਕ ਕਰ ਗਿਆ ਹੈ, ਲਹਿਰਾ ਬਣਾ ਗਿਆ, ਕਿਧਰ ਉੱਚੇ ਅਤੇ ਕਿਧਰ ਨੀਵੇਂ ਨੇ। ਤਾਂ ਉਹ ਬੰਦੇ ਨੂੰ ਅਸੀਂ ਆਖਿਆ ਬੜੇ ਧਿਆਨ ਨਾਲ ਖਾਦ ਪਾਉਣੀ ਹੈ, ਇਹ ਰਾਤ ਨੂੰ ਸਾਰਾ ਪਹਿਰਾ ਦਿੰਦਾ ਰਿਹਾ, ਬੱਕਰੇ ਬੁੱਕਰੇ ਰਾਤੀ ਪਹਿਰੇਦਾਰੀ ਚੋਰੀ ਚੋਰੀ ਕਰ ਲੈਂਦੇ ਨੇ ਇੱਥੇ ਤਾਂ। ਆਹ ਸਾਡੀ ਇੱਕ ਟਿੱਬੀ ਜਿਹੜੀ ਹੈ ਉੱਚੀ ਸੀ, ਇੱਥੇ ਚਲੋ ਪਾਣੀ ਪੂਣੀ ਤਾਂ ਅੱਲਾ ਖੈਰ ਕਰ ਸੀ, ਉਹ ਜਿਸ ਬਾਕੀ ਮਾਸ਼ਾਅੱਲਾ ਪਨੀਰੀ ਅਸੀਂ ਮੁੱਲ ਲਿਆਉਂਦੀ ਸੀ, ਜਰਮੀਨੇਸ਼ਨ ਚੰਗੀ ਹੋਈ, ਉਹ ਸਾਡੀ ਪਨੀਰੀ ਆਪਣੀ ਸੀ। ਆਹ ਪਨੀਰੀ ਮਾਸ਼ਾਅੱਲਾ 31 ਦਿਨਾਂ ਦੀ ਸੀ ਜਦੋਂ ਅਸੀਂ ਲਾਈਏ, ਅੱਲਾ ਖੈਰ ਕਰੇ। ਬਾਕੀ ਖਾਦ ਸ਼ਾਦ ਪੈ ਗਈ ਹੈ ਤੁਹਾਡੇ ਵਾਲੇ, ਕੀ ਰੇਟ ਚੱਲ ਰਿਹਾ ਖਾਦਾਂ ਦਾ ਵੀ ਅਤੇ ਮਜ਼ਦੂਰੀ ਦਾ ਵੀ, ਸਾਨੂੰ ਕਮੈਂਟ ਸੈਕਸ਼ਨ ਵਿੱਚ ਲਾਜ਼ਮੀ ਦੱਸਿਆ ਜੇ ਠੀਕ ਹੈ। ਅਤੇ ਬਾਕੀ ਸਾਡਾ ਡਬਲ ਕੰਮ ਚੱਲ ਰਿਹਾ, ਇੱਧਰ ਸਾਡਾ ਮੱਕੀ ਜਿਹੜੀ ਹੈ ਉਹਨੂੰ ਪਾਣੀ ਲੱਗਿਆ ਹੋਇਆ, ਅਤੇ ਛੜੀਆਂ ਨੂੰ ਵਿਖਾਈਏ ਮੱਕੀ ਨੂੰ ਲੱਗ ਗਈਆਂ ਨੇ ਮਾਸ਼ਾਅੱਲਾ ਠੀਕ। ਆ ਜਨਾਬ ਛੱਲੀ ਇਹ ਸਾਰਿਆਂ ਨਾਲੋਂ ਐਂਡ 'ਤੇ ਲੱਗੀ ਜੇ ਮਕਈ ਸਾਡੀ ਠੀਕ, ਇਹਦੇ ਵਿੱਚ ਦੁੱਧ ਆ ਜਿਹੜਾ ਹਾਲੀ ਆ ਰਿਹਾ ਠੀਕ ਹੈ, ਹਾਲੀ ਮਾਸ਼ਾਅੱਲਾ ਇਹ ਸਮਝੋ ਹਾਲੀ ਦੁੰਦੀ ਹੈ ਠੀਕ ਹੈ।
ਇਹ ਦੁੰਦੀ ਵਾਲੀ। ਅੱਲਾ ਖੈਰ ਕਰੇ ਮਕਈਆਂ ਦਾ ਐਤਕੀ ਰੇਟ ਅੱਲਾ 2500 ਤੱਕ ਲੈ ਜਾਵੇ ਨਾ ਤਾਂ ਬੜੀ ਗੱਲ ਹੈ, ਕਿਸਾਨਾਂ ਨੂੰ ਕੋਈ ਹੌਸਲਾ ਹੋ ਜਾਵੇ। ਅਗਰ 1500 ਤੱਕ ਰਿਹਾ ਤਾਂ ਕਿਸਾਨ ਰੁੱਲ ਜਾਣਗੇ ਯਾਰ। ਠੀਕ ਹੈ, ਇਨਸ਼ਾਅੱਲਾ ਮਿਲਨੇ ਅਗਲੇ ਵਲੋਗ 'ਚ। ਖਾਦ ਸ਼ਾਦ ਅਸੀਂ ਪਾ ਲਈ ਮਾਸ਼ਾਅੱਲਾ, ਹੁਣ ਬਸ ਆਖਰੀ ਚੋਲੀ ਉਹਨਾਂ ਦੀ ਰਹਿ ਗਈ।